ਪ੍ਰਾਚੀਨ ਕਾਲ ਵਿੱਚ ਦੰਦਾਂ ਨੂੰ ਸਾਫ਼ ਕਰਨ ਲਈ ਦਾਤਾਂ ਦੀ ਵਰਤੋਂ ਕੀਤੀ ਜਾਂਦੀ ਸੀ। ਇਸ ਦਾਤਣ ਨੂੰ ਟੂਥਬ੍ਰਸ਼ ਵਾਂਗ ਦੰਦਾਂ 'ਤੇ ਰਗੜਿਆ ਨਹੀਂ ਸੀ ਜਾਂਦਾ, ਸਿਰਫ ਇਸ ਦਾਤਣ ਨੂੰ ਚਬਾਇਆ ਜਾਂਦਾ ਸੀ। ਇਸ ਤਰ੍ਹਾਂ ਟੂਥਬ੍ਰਸ਼ ਦੀ ਸ਼ੁਰੂਆਤ 3000 ਈਸਵੀ ਪੂਰਵ ਵਿੱਚ ਹੋ ਗਈ ਸੀ। ਅੱਜ ਭਾਵੇਂ ਦੁਨੀਆ ਦਾਤਣ ਨੂੰ ਭੁੱਲ ਗਈ ਹੋਵੇ, ਪਰ ਚੀਨ ਨੇ ਦੁਨੀਆ ਨੂੰ ਇਹ ਸੁਗਾਤ 600 ਸਾਲ ਪਹਿਲਾਂ ਦੇ ਦਿੱਤੀ ਸੀ। 26 ਜੂਨ 1498 ਨੂੰ ਪਹਿਲੀ ਵਾਰ ਚੀਨ ਦੇ ਇੱਕ ਰਾਜੇ ਨੇ ਟੂਥਬ੍ਰਸ਼ ਦਾ ਪੇਟੈਂਟ ਕਰਵਾਇਆ ਸੀ। ਦੁਨੀਆ ਦਾ ਇਹ ਪਹਿਲਾ ਟੂਥਬ੍ਰਸ਼ ਸੂਰਾਂ ਦੇ ਵਾਲਾਂ ਦਾ ਬਣਿਆ ਸੀ। ਬਾਅਦ ਵਿੱਚ ਇਹ ਟੂਥਬ੍ਰਸ਼ ਚੀਨ ਵਿੱਚੋਂ ਨਿਕਲ ਕੇ ਯੂਰਪ ਪਹੁੰਚ ਗਿਆ। ਇੰਗਲੈਂਡ ਨੇ 20ਵੀਂ ਸਦੀ ਤੱਕ ਚੀਨ ਤੋਂ ਇਹ ਟੂਥਬ੍ਰਸ਼ ਖਰੀਦਦੇ ਸਨ। ਆਧੁਨਿਕ ਯੁੱਗ ਵਿੱਚ ਟੂਥਬ੍ਰਸ਼ ਦਾ ਅਵਿਸ਼ਕਾਰ ਇੰਗਲੈਂਡ ਦੇ ਇੱਕ ਕੈਦੀ ਵਿਲੀਅਮ ਏਡਿਸ ਨੇ ਸਾਲ 1780 ਵਿੱਚ ਕੀਤਾ ਸੀ। ਵਿਲੀਅਮ ਨੇ ਵੀ ਸੂਰਾਂ ਦੇ ਵਾਲਾਂ ਨਾਲ ਟੂਥਬ੍ਰਸ਼ ਤਿਆਰ ਕੀਤਾ ਸੀ। ਜੇਲ੍ਹ ਤੋਂ ਛੁੱਟਣ ਤੋਂ ਬਾਅਦ ਉਸਨੇ ਵਿਜ਼ਡਮ ਟੂਥਬ੍ਰਸ਼ ਨਾਂ ਦੀ ਇੱਕ ਕੰਪਨੀ ਦੀ ਸ਼ੁਰੂਆਤ ਕੀਤੀ ਸੀ। ਇਸ ਤਰ੍ਹਾਂ ਵੱਡੇ ਪੈਮਾਨੇ 'ਤੇ ਟੂਥਬ੍ਰਸ਼ ਦਾ ਨਿਰਮਾਣ ਸ਼ੁਰੂ ਹੋ ਗਿਆ। ਅੱਜ ਇਸ ਕੰਪਨੀ ਵਿੱਚ ਸਾਲਾਨਾ 7 ਕਰੋੜ ਟੂਥਬ੍ਰਸ਼ ਬਣਦੇ ਹਨ। ਸੰਨ 1938 ਤੱਕ ਸੂਰ ਦੇ ਵਾਲਾਂ ਵਾਲੇ ਬੁਰਸ਼ ਦੀ ਵਰਤੋਂ ਹੁੰਦੀ ਸੀ। ਇਸ ਤੋਂ ਬਾਅਦ 1950 ਵਿੱਚ ਡਿਊਪਾਂਟ ਡੀ ਨੋਮੋਸਰ ਵੱਲੋਂ ਲਾਈਨਰ ਬ੍ਰਿਸਟਲ ਟੂਥਬ੍ਰਸ਼ ਪੇਸ਼ ਕੀਤੇ ਗਏ। 7 ਨਵੰਬਰ 1857 ਨੂੰ HN ਵਾਰਸਵਰਥ ਟੂਥਬ੍ਰਸ਼ ਦਾ ਪੇਟੈਂਟ ਕਰਵਾਉਣ ਵਾਲੇ ਪਹਿਲੇ ਅਮਰੀਕੀ ਸਨ। ਅਮਰੀਕਾ ਵਿੱਚ 1885 ਵਿੱਚ ਵੱਡੇ ਪੈਮਾਨੇ 'ਤੇ ਟੂਥਬ੍ਰਸ਼ ਦਾ ਉਤਪਾਦਨ ਸ਼ੁਰੂ ਹੋ ਗਿਆ ਸੀ। ਬਿਊਰੋ ਰਿਪੋਰਟ, ਪੰਜਾਬ 9।